ਸੁਲਤਾਨ ਮਲਟੀਮੀਡੀਆ 786 ਚੈਨਲ ਦੇਖ ਰਹੀ ਸਾਰੀ ਸੰਗਤ ਨੂੰ ਜੈ ਪੀਰਾਂ ਦੀ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਹਿਮਾਚਲ ਪ੍ਰਦੇਸ਼ ਊਨੇ ਦੇ ਵਿੱਚ ਬਣੇ ਪੀਰਨਗਾਹੇ ਦੇ ਇਤਿਹਾਸ ਬਾਰੇ ਦੱਸਣ ਜਾ ਰਹੇ ਹਾਂ ਕਿ ਇਹ ਪੀਰਨਗਾਹਾ ਕਿੱਦਾਂ ਬਣਿਆ ਅਤੇ ਜਿਸ ਦਰਗਾਹ ਸ਼ਰੀਫ 'ਤੇ ਆਪਾਂ ਸਲਾਮ ਕਰਦੇ ਹਾਂ ਉਹ ਕਿਹਨਾਂ ਦੀ ਆ। ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਊਨਾ ਦੇ ਵਿੱਚ ਪੈਂਦੇ ਪਿੰਡ ਸੈਲੀ ਦੇ ਵਿੱਚ ਲਾਲਾਂ ਵਾਲੇ ਪੀਰ ਜੀ ਦੇ ਮਰੀਦ ਭਗਤ ਨਗਈਆ ਜੀ ਰਹਿੰਦੇ ਸੀ। ਉਹਨਾਂ ਨੂੰ ਕੁਸ਼ਟ ਰੋਗ ਹੋਣ ਦੇ ਕਾਰਨ ਉਹਨਾਂ ਦੇ ਪਰਿਵਾਰ ਨੇ ਉਹਨਾਂ ਦਾ ਰਹਿਣਾ ਸਹਿਣਾ ਅਤੇ ਖਾਣਾ ਪਾਣੀ ਸਾਰਾ ਵੱਖਰਾ ਕਰ ਦਿੱਤਾ ਸੀ। ਇੱਕ ਦਿਨ ਭਗਤ ਨਗਈਆ ਜੀ ਨੇ ਸੋਚਿਆ ਕਿ ਜੇ ਮੈਂ ਆਪਣਾ ਘਰ ਛੱਡ ਕੇ ਚਲਾ ਜਾਵਾਂ ਤਾਂ ਮੇਰੇ ਘਰ ਦਾ ਪਰਿਵਾਰ ਸਾਰਾ ਸੁਖੀ ਹੋ ਸਕਦਾ ਹੈ। ਇਹ ਸੋਚ ਕੇ ਉਹ ਆਪਣਾ ਘਰ ਛੱਡ ਕੇ ਤੁਰ ਪਏ ਅਤੇ ਰਸਤੇ ਦੇ ਵਿੱਚ ਉਹਨਾਂ ਨੂੰ ਕੁਝ ਲੋਕ ਢੋਲ ਨਗਾੜਿਆਂ ਦੇ ਨਾਲ ਜਾਂਦੇ ਹੋਏ ਦਿਸੇ ਤਾਂ ਭਗਤ ਨਗਈਆ ਜੀ ਨੇ ਉਹਨਾਂ ਲੋਕਾਂ ਨੂੰ ਪੁੱਛਿਆ ਕਿ ਤੁਸੀਂ ਇਹ ਢੋਲ ਨਗਾੜੇ ਲੈ ਕੇ ਕਿੱਥੇ ਨੂੰ ਜਾ ਰਹੇ ਹਾਂ। ਤਾਂ ਉਹਨਾਂ ਲੋਕਾਂ ਨੇ ਦੱਸਿਆ ਕਿ ਅਸੀਂ ਲਾਲਾਂ ਵਾਲੇ ਪੀਰ ਦੇ ਦਰਬਾਰ ਪੀਰ ਨਗਾਹੇ ਜੋ ਕਿ ਪਾਕਿਸਤਾਨ ਦੇ ਵਿੱਚ ਉੱਥੇ ਸਲਾਮ ਕਰਨ ਜਾ ਰਹੇ ਹਾਂ। ਲਾਲਾਂ ਵਾਲਾ ਪੀਰ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਦਿੰਦਾ ਹੈ। ਅਤੇ ਭਗਤ ਨਗਈਆ ਜੀ ਨੇ ਕਿਹਾ ਕਿ ਆਹ ਕੁਝ ਪੈਸੇ ਤੁਸੀਂ ਮੇਰੇ ਕੋਲੋਂ ਵੀ ਲੈ ਜਾਓ ਅਤੇ ਲਾਲਾਂ ਵਾਲੇ ਪੀਰ ਦੇ ਦਰਬਾਰ 'ਤੇ ਮੇਰੇ ਨਾਂ ਦਾ ਸਲਾਮ ਕਰਿਓ, ਸ਼ਾਇਦ ਪੀਰ ਦੀ ਕਰਮ ਨਵਾਜੀ ਦੇ ਨਾਲ ਮੇਰਾ ਇਹ ਕੁਸ਼ਟ ਰੋਗ ਵੀ ਠੀਕ ਹੋ ਜਾਵੇ। ਅਤੇ ਇਹ ਵਾਰਤਾਲਾਪ ਕੁਝ ਦੂਰ ਖੜ੍ਹੇ ਇੱਕ ਤੀਮੀ ਆਦਮੀ ਨੇ ਸੁਣੀ ਅਤੇ ਉਹਨਾਂ ਨੇ ਆਪਣੇ ਮਨ ਦੇ ਵਿੱਚ ਇਹ ਪ੍ਰਾਰਥਨਾ ਕੀਤੀ ਲਾਲਾਂ ਵਾਲੇ ਪੀਰ ਨੂੰ ਕਿ ਜੇ ਸਾਡੇ ਘਰ ਵੀ ਪੁੱਤਰ ਹੋ ਜਾਵੇ ਤਾਂ ਅਸੀਂ ਤੇਰੇ ਦਰਬਾਰ 'ਤੇ ਸਲਾਮ ਕਰਨ ਆਈਏ ਅਤੇ ਸਾਰੀ ਜ਼ਿੰਦਗੀ ਤੇਰੇ ਦਰਬਾਰ ਦੀ ਸੇਵਾ ਕਰੀਏ। ਅਤੇ ਉਸ ਤੋਂ ਬਾਅਦ ਭਗਤ ਨਗਈਆ ਜੀ ਲਾਲਾਂ ਵਾਲੇ ਪੀਰ ਜੀ ਦੀ ਸਮਾਧੀ ਲਾ ਕੇ ਬੈਠ ਗਏ ਅਤੇ ਲਾਲਾਂ ਵਾਲੇ ਪੀਰ ਨੂੰ ਸੱਚੇ ਦਿਲੋਂ ਯਾਦ ਕਰਦੇ ਰਹੇ। ਕੁਝ ਸਮੇਂ ਬਾਅਦ ਲਾਲਾਂ ਵਾਲੇ ਪੀਰ ਨੇ ਭਗਤ ਨਗਈਆ ਨੂੰ ਦਰਸ਼ਨ ਦਿੱਤੇ ਅਤੇ ਭਗਤ ਨਗਈਆ ਜੀ ਨੂੰ ਆ ਕੇ ਕਿਹਾ ਕਿ ਨਗਈਆ ਅੱਖਾਂ ਖੋਲ੍ਹ, ਦੇਖ ਤੇਰੇ ਸਾਹਮਣੇ ਕੌਣ ਖੜ੍ਹਾ ਹੈ। ਇਹ ਗੱਲ ਸੁਣ ਕੇ ਭਗਤ ਨਗਈਆ ਜੀ ਨੇ ਅੱਖਾਂ ਖੋਲ੍ਹੀਆਂ ਅਤੇ ਦੇਖਿਆ ਕਿ ਸਾਕਸ਼ਾਤ ਲੱਖਦਾਤਾ ਪੀਰ ਜੀ ਆਪਣੀ ਕੱਕੀ ਘੋੜੀ 'ਤੇ ਸਵਾਰ ਉਸਦੇ ਸਾਹਮਣੇ ਖੜ੍ਹੇ ਹਨ। ਅਤੇ ਭਗਤ ਨਗਈਆ ਜੀ ਨੇ ਝੁੱਕ ਕੇ ਲਾਲਾਂ ਵਾਲੇ ਪੀਰ ਨੂੰ ਸਲਾਮ ਕੀਤਾ ਅਤੇ ਉਹਨਾਂ ਦਾ ਕੋਟੀ ਕੋਟੀ ਧੰਨਵਾਦ ਕੀਤਾ ਕਿ ਹੇ ਪੀਰ ਜੀ, ਤੁਸੀਂ ਇਸ ਪਾਪੀ ਅਤੇ ਕੋੜੀ ਨੂੰ ਦਰਸ਼ਨ ਦਿੱਤੇ ਹਨ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਆ। ਅਤੇ ਲਾਲਾਂ ਵਾਲੇ ਪੀਰ ਨੇ ਕਿਹਾ ਕਿ ਭਗਤ ਨਗਈਆ ਤੂੰ ਘਬਰਾ ਨਾ, ਤੂੰ ਸਾਡਾ ਮੁਰੀਦ ਆ ਅਤੇ ਅਸੀਂ ਤੈਨੂੰ ਤੇਰੇ ਜੀਵਨ ਦੇ ਵਿੱਚ ਹਰ ਇੱਕ ਖੁਸ਼ੀ ਦਿੱਤੀ ਅਤੇ ਤੂੰ ਦੁਨੀਆ ਦੇ ਮੋਹ ਮਾਇਆ ਦੇ ਵਿੱਚ ਫਸ ਕੇ ਸਾਨੂੰ ਭੁੱਲ ਗਿਆ ਸੀ, ਉਸੇ ਕਰਮ ਦੀ ਇਹ ਤੂੰ ਸਜ਼ਾ ਭੁਗਤ ਰਿਹਾ ਹੈ, ਪਰ ਹੁਣ ਤੂੰ ਸਿੱਧੇ ਰਸਤੇ 'ਤੇ ਆ ਗਿਆ ਹੈ, ਤੇਰੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣਗੇ। ਲੱਖਦਾਤਾ ਪੀਰ ਜੀ ਨੇ ਭਗਤ ਨਗਈਏ ਨੂੰ ਹੁਕਮ ਲਾਇਆ ਕਿ ਇੱਥੇ ਪਾਸ ਹੀ ਗੁਫਾਵਾਂ ਹਨ ਜਿਹੜੀਆਂ ਕਿ ਪੰਜਾਂ ਪਾਂਡਵਾਂ ਨੇ ਬਣਾਈਆਂ ਹਨ, ਉਸ ਗੁਫਾ ਦੀ ਜਾ ਕੇ ਤੂੰ ਸਾਫ਼ ਸਫਾਈ ਕਰ ਅਤੇ ਸਾਡੇ ਨਾਂ ਦੇ ਚਿਰਾਗ ਰੋਸ਼ਨ ਕਰ ਅਤੇ ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ ਅਤੇ ਤੂੰ ਸਾਨੂੰ ਜਦੋਂ ਵੀ ਸੱਚੇ ਦਿਲੋਂ ਯਾਦ ਕਰਿਆ ਕਰੂੰਗਾ ਅਸੀਂ ਉੱਥੇ ਹਾਜ਼ਰ ਹੋ ਜਾਵਾਂਗੇ। ਲਾਲਾਂ ਵਾਲੇ ਪੀਰ ਦਾ ਹੁਕਮ ਮੰਨ ਕੇ ਭਗਤ ਨਗਈਆ ਜੀ ਨੇ ਉਸ ਗੁਫਾ ਦੀ ਸਾਫ਼ ਸਫਾਈ ਕੀਤੀ ਅਤੇ ਲਾਲਾਂ ਵਾਲੇ ਪੀਰ ਦੇ ਨਾਂ ਦੇ ਚਿਰਾਗ ਰੋਸ਼ਨ ਕੀਤੇ ਅਤੇ ਉਹਨਾਂ ਦੀ ਸੇਵਾ ਕਰਨ ਲੱਗੇ। ਕੁਝ ਸਮੇਂ ਬਾਅਦ ਜਦੋਂ ਉਹਨਾਂ ਦਾ ਮਨ ਉਦਾਸ ਹੋਇਆ ਤਾਂ ਉਹਨਾਂ ਨੇ ਲਾਲਾਂ ਵਾਲੇ ਪੀਰ ਨੂੰ ਯਾਦ ਕੀਤਾ ਅਤੇ ਪੀਰ ਨੇ ਹਾਜ਼ਰ ਹੋ ਕੇ ਕਿਹਾ ਕਿ ਨਗਈਆ ਤੂੰ ਆ ਬੀਆਬਾਨ ਜੰਗਲ ਨੂੰ ਦੇਖ ਕੇ ਘਬਰਾ ਨਾ, ਕੁਝ ਸਮਾਂ ਐਸਾ ਆਊਗਾ ਕਿ ਇੱਥੇ ਸਾਡੇ ਨਾਂ ਦਾ ਬਹੁਤ ਬੜਾ ਦਰਬਾਰ ਬਣੂਗਾ ਅਤੇ ਦੂਰੋਂ ਦੂਰੋਂ ਆ ਕੇ ਸੰਗਤਾਂ ਇੱਥੇ ਸਲਾਮ ਕਰਨਗੀਆਂ ਅਤੇ ਉਹਨਾਂ ਦੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੋਣਗੀਆਂ। ਅਤੇ ਦੂਸਰੇ ਪਾਸੇ ਲਾਲਾਂ ਵਾਲੇ ਪੀਰ ਨੇ ਉਸ ਤੀਮੀ ਆਦਮੀ ਦੀ ਸੁੱਖ ਸੀ ਜਿਹੜੀ ਪੂਰੀ ਕੀਤੀ ਅਤੇ ਉਹਨਾਂ ਦੇ ਘਰ ਇੱਕ ਬਹੁਤ ਹੀ ਸੋਹਣੇ ਜਿਹੇ ਲਾਲ ਨੇ ਜਨਮ ਲਿਆ ਅਤੇ ਉਹ ਆਪਣੇ ਲਾਲ ਨੂੰ ਪਾ ਕੇ ਬਹੁਤ ਖੁਸ਼ ਹੋਏ ਅਤੇ ਲਾਲਾਂ ਵਾਲੇ ਪੀਰ ਦੇ ਵੱਡੇ ਪੀਰ ਨਗਾਹੇ ਪਾਕਿਸਤਾਨ ਦੇ ਵਿੱਚ ਆਪਣੇ ਪੁੱਤ ਦਾ ਸਲਾਮ ਕਰਾਉਣ ਦੀ ਤਿਆਰੀ ਕਰਨ ਲੱਗੇ। ਉੱਧਰ ਲੱਖਦਾਤਾ ਪੀਰ ਜੀ ਨੇ ਭਗਤ ਨਗਈਏ ਨੂੰ ਆ ਕੇ ਕਿਹਾ ਕਿ ਨਾਲ ਦੇ ਪਿੰਡ ਵਿੱਚ ਸਾਡਾ ਮੁਰੀਦ ਹੈ ਜਿਨ੍ਹਾਂ ਦੇ ਘਰ ਪੁੱਤਰ ਨਹੀਂ ਸੀ, ਅਸੀਂ ਉਸਨੂੰ ਪੁੱਤਰ ਦੀ ਦਾਤ ਦਿੱਤੀ ਹੈ ਅਤੇ ਹੁਣ ਉਹ ਵੱਡੇ ਪੀਰ ਨਗਾਹੇ ਆਪਣੇ ਪੁੱਤ ਦਾ ਸਲਾਮ ਕਰਾਉਣ ਜਾ ਰਹੇ ਆ। ਤੂੰ ਜਾ ਕੇ ਉਹਨਾਂ ਨੂੰ ਕਹਿ ਕਿ ਜਿਹੜੀ ਵੀ ਸੁਖਣਾ ਹੈ ਉਹ ਇਸ ਗੁਫਾ ਦੇ ਵਿੱਚ ਆ ਕੇ ਦੇਣ, ਅਸੀਂ ਇੱਥੇ ਹੀ ਉਹਨਾਂ ਦੀ ਸੁਖਣਾ ਪੂਰੀ ਕਰਾਂਗੇ। ਅਤੇ ਭਗਤ ਨਗਈਆ ਜੀ ਨੇ ਪੀਰ ਦਾ ਹੁਕਮ ਮੰਨ ਕੇ ਉਸ ਦੰਪਤੀ ਦੇ ਕੋਲ ਗਏ ਅਤੇ ਉਹਨਾਂ ਨੂੰ ਲਾਲਾਂ ਵਾਲੇ ਪੀਰ ਦਾ ਹੁਕਮ ਸੁਣਾਇਆ। ਪਰ ਉਸ ਤੀਮੀ ਆਦਮੀ ਨੇ ਭਗਤ ਨਗਈਆ ਜੀ ਦੀ ਬਹੁਤ ਬੇਇੱਜ਼ਤੀ ਕੀਤੀ, ਉਹਨਾਂ ਨੂੰ ਬੁਰਾ ਭਲਾ ਕਿਹਾ, ਕੋੜੀ ਕਿਹਾ ਅਤੇ ਧੱਕੇ ਦੇ ਕੇ ਘਰੋਂ ਬਾਹਰ ਕੱਢ ਦਿੱਤਾ।
ਤੇ ਭਗਤ ਨਗਾਜਾ ਜੀ ਚੁੱਪਚਾਪ ਉਸ ਗੁਫਾ ਦੇ ਵਿੱਚ ਆ ਗਏ ਤੇ ਰੋਂਦੇ ਰੋਂਦੇ ਪੀਰ ਨੂੰ ਯਾਦ ਕਰਨ ਲੱਗੇ ਤੇ ਪੀਰ ਨੇ ਹਾਜ਼ਰ ਹੋ ਕੇ ਕਿਹਾ ਕਿ ਨਗਾਈਆ ਤੇਰੀ ਪ੍ਰੀਖਣਾ ਪੂਰੀ ਹੋਈ, ਤੂੰ ਆਪਣੀ ਪ੍ਰੀਖਿਆ ਦੇ ਵਿੱਚ ਪਾਸ ਹੋ ਗਿਆ ਹੈ ਤੇ ਜਿਨ੍ਹਾਂ ਨੇ ਤੈਨੂੰ ਬੁਰਾ ਭਲਾ ਆਖਿਆ ਹੈ ਉਹਨਾਂ ਨੂੰ ਇਸ ਗੱਲ ਦੀ ਸਜ਼ਾ ਜ਼ਰੂਰ ਮਿਲੂਗੀ ਤੇ ਉਹ ਇਸ ਗੁਫਾ ਵਿੱਚ ਹੀ ਆਪਣੇ ਬੱਚੇ ਦਾ ਸਲਾਮ ਕਰਾਉਣ ਆਉਣਗੇ ਤੇ ਆਪਣੀ ਸਾਰੀ ਸੁੱਖਣਾ ਇੱਥੇ ਚਾੜਾਂਗੇ। ਉਹ ਸਾਹਮਣੇ ਤਲਾਬ ਦੇ ਵਿੱਚ ਜਾ, ਤੂੰ ਨਹਾ ਕੇ ਆ ਤੇ ਤੇ ਸਾਰੇ ਦੁੱਖ ਦੂਰ ਹੋ ਜਾਣਗੇ। ਤੇ ਜਦੋਂ ਭਗਤ ਨਗਾਈਆ ਜੀ ਉਸ ਤਲਾਬ ਵਿੱਚੋਂ ਨਹਾ ਕੇ ਨਿਕਲੇ ਤਾਂ ਉਹਨਾਂ ਦੇ ਕੁਸ਼ਟ ਰੋਗ ਸੀ ਜਿਹੜਾ ਦੂਰ ਹੋ ਚੁੱਕਾ ਸੀ ਤੇ ਸਾਰਾ ਸਰੀਰ ਕੁੰਦਨ ਦੀ ਤਰ੍ਹਾਂ ਪਵਿੱਤਰ ਹੋ ਚੁੱਕਾ ਸੀ। ਤੇ ਦੂਸਰੇ ਪਾਸੇ ਉਸ ਦੰਪਤੀ ਦਾ ਪੁੱਤਰ ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਹਰ ਤਰ੍ਹਾਂ ਦੀ ਦਵਾ ਦਾਰੂ ਦਿੱਤੀ ਗਈ ਪਰ ਉਹਨਾਂ ਦਾ ਪੁੱਤ ਠੀਕ ਨਾ ਹੋਇਆ ਤੇ ਉਹ ਅਖੀਰ ਵਿੱਚ ਲਾਲਾਂ ਵਾਲੇ ਪੀਰ ਨੂੰ ਯਾਦ ਕਰਨ ਲੱਗੇ। ਤੇ ਜਦੋਂ ਉਹਨਾਂ ਦੇ ਪੁੱਤ ਦੀ ਬਹੁਤ ਜ਼ਿਆਦਾ ਬੁਰੀ ਹਾਲਤ ਹੋ ਗਈ ਤਾਂ ਉਹਨਾਂ ਨੂੰ ਇੱਕ ਗੈਬੀ ਆਵਾਜ਼ ਆਈ ਕਿ ਤੂੰ ਸਾਡੇ ਭਗਤ ਨੂੰ ਬਹੁਤ ਬੁਰਾ ਭਲਾ ਆਖਿਆ ਸੀ, ਅਸੀਂ ਉਸਨੂੰ ਹੁਕਮ ਦਿੱਤਾ ਸੀ ਕਿ ਤੂੰ ਉਹਨਾਂ ਦੇ ਘਰ ਜਾ ਕੇ ਕਹਿ ਕੇ ਉਹ ਸੁਖਣਾ ਇਸ ਗੁਫਾ ਦੇ ਵਿੱਚ ਆ ਕੇ ਦੇਣ, ਪਰ ਤੁਸੀਂ ਸਾਡਾ ਹੁਕਮ ਨਹੀਂ ਮੰਨਿਆ, ਉਸ ਦੀ ਸਜ਼ਾ ਇਹ ਮਿਲ ਰਹੀ ਆ ਤੁਹਾਨੂੰ। ਤਾਂ ਉਹਨਾਂ ਨੇ ਲਾਲਾਂ ਵਾਲੇ ਪੀਰ ਤੋਂ ਮਾਫ਼ੀ ਮੰਗੀ ਅਤੇ ਕਿਹਾ ਕਿ ਅਸੀਂ ਆਪਣੇ ਪੁੱਤ ਦੀ ਸੁਖਣਾ ਉਸ ਗੁਫਾ ਦੇ ਵਿੱਚ ਹੀ ਜਾ ਕੇ ਦੇਵਾਂਗੇ। ਅਤੇ ਉਹ ਸਾਰੇ ਤਿਆਰ ਹੋ ਕੇ ਭਗਤ ਨਗਾਈਆ ਜੀ ਕੋਲ ਆਏ ਉਸ ਗੁਫਾ ਦੇ ਵਿੱਚ ਅਤੇ ਲਾਲਾਂ ਵਾਲੇ ਪੀਰ ਦੀ ਸੁਖਣਾ ਦਿੱਤੀ ਅਤੇ ਭਗਤ ਨਗਾਈਆ ਜੀ ਕੋਲ ਵੀ ਮਾਫ਼ੀ ਮੰਗੀ ਅਤੇ ਲਾਲਾਂ ਵਾਲੇ ਪੀਰ ਨੇ ਖੁਸ਼ ਹੋ ਕੇ ਉਹਨਾਂ ਦੇ ਪੁੱਤ ਨੂੰ ਠੀਕ ਕੀਤਾ ਅਤੇ ਬਾਅਦ ਵਿੱਚ ਉਹ ਸਾਰਾ ਪਰਿਵਾਰ ਤਨ ਮਨ ਧਨ ਦੇ ਨਾਲ ਉਸ ਗੁਫਾ ਦੇ ਵਿੱਚ ਲਾਲਾਂ ਵਾਲੇ ਪੀਰ ਦੀ ਸੇਵਾ ਕਰਨ ਲੱਗੇ। ਭਗਤ ਨਗਾਈਆ ਜੀ ਉਸੇ ਗੁਫਾ ਦੇ ਵਿੱਚ ਰਹਿੰਦੇ ਲਾਲਾਂ ਵਾਲੇ ਪੀਰ ਦੀ ਸੇਵਾ ਕਰਦੇ ਰਹੇ ਅਤੇ ਬਹੁਤ ਹੀ ਬਜ਼ੁਰਗ ਹੋ ਗਏ। ਅਤੇ ਜਦੋਂ ਲੱਖਦਾਤੇ ਪੀਰ ਨੇ ਉਸ ਨਿਗਾਹੇ ਤੋਂ ਪਾਕਿਸਤਾਨ ਨਿਗਾਹੇ ਨੂੰ ਜਾਣਾ ਸੀ ਤਾਂ ਉਹਨਾਂ ਨੇ ਭਗਤ ਨਗਾਈਏ ਨੂੰ ਕਿਹਾ ਕਿ ਆਓ ਸਾਡੇ ਨਾਲ ਸਾਡੇ ਦਰਬਾਰ 'ਤੇ ਚੱਲੋ। ਤਾਂ ਭਗਤ ਨਗਾਈਏ ਜੀ ਨੇ ਕਿਹਾ ਕਿ ਅਸੀਂ ਤਾਂ ਬਹੁਤ ਸਿਆਣੇ ਹੋ ਚੁੱਕੇ ਹਾਂ, ਸਾਡੇ ਵਿੱਚ ਹੁਣ ਇੰਨੀ ਹਿੰਮਤ ਨਹੀਂ ਕਿ ਅਸੀਂ ਤੁਹਾਡੇ ਨਾਲ ਤੁਹਾਡੇ ਵੱਡੇ ਪੀਰ ਨਿਗਾਹੇ ਦਰਬਾਰ 'ਤੇ ਆ ਸਕੀਏ, ਇੱਥੇ ਹੀ ਕਿਰਪਾ ਕਰੋ। ਤਾਂ ਲਾਲਾਂ ਵਾਲੇ ਪੀਰ ਨੇ ਕਿਹਾ ਕਿ ਠੀਕ ਆ, ਤੁਹਾਡੇ ਨਾਂ ਦੀ ਇੱਥੇ ਦਰਗਾਹ ਸ਼ਰੀਫ ਬਣੂਗੀ ਅਤੇ ਸਾਡਾ ਇੱਥੇ ਦਰਬਾਰ ਬਣੂਗਾ, ਲੋਕ ਸਲਾਮ ਤੁਹਾਨੂੰ ਕਰਿਆ ਕਰੂਗੇ ਅਤੇ ਨਾਂ ਸਾਡਾ ਹੋਊਗਾ ਅਤੇ ਇੱਥੇ ਆਉਣ ਵਾਲੇ ਦੀ ਹਰ ਆਸ ਮੁਰਾਦ ਪੂਰੀ ਕੀਤੀ ਜਾਊਗੀ। ਅਤੇ ਭਗਤ ਨਗਾਈਏ ਜੀ ਦੇ ਸਵਰਗਵਾਸ ਤੋਂ ਬਾਅਦ ਉੱਥੇ ਉਹਨਾਂ ਦੀ ਦਰਗਾਹ ਸ਼ਰੀਫ ਬਣੀ ਗਈ ਅਤੇ ਹਰ ਵਿਸਾਖੀ ਵਾਲੇ ਦਿਨ ਇਸ ਦਰਗਾਹ ਸ਼ਰੀਫ ਦਾ ਇਸ਼ਨਾਨ ਕਰਾਇਆ ਜਾਂਦਾ ਹੈ ਅਤੇ ਸਭ ਤੋਂ ਪਹਿਲੀ ਚਾਦਰ ਭਗਤ ਨਗਾਈਆ ਜੀ ਦੇ ਪਰਿਵਾਰ ਵੱਲੋਂ ਚੜ੍ਹਦੀ ਹੈ ਅਤੇ ਦੂਸਰੀ ਉਸ ਕਮੇਟੀ ਵੱਲੋਂ ਚੜ੍ਹਦੀ ਹੈ ਅਤੇ ਬਾਅਦ ਵਿੱਚ ਸਾਰੀ ਸੰਗਤਾਂ ਦੀਆਂ ਚਾਦਰਾਂ ਉੱਥੇ ਚੜ੍ਹਾਈਆਂ ਜਾਂਦੀਆਂ ਹਨ। ਇਸ ਨਿਗਾਹੇ 'ਤੇ ਲਾਲਾਂ ਵਾਲੇ ਪੀਰ ਦਾ ਬਹੁਤ ਜ਼ਿਆਦਾ ਕਰਮ ਆ, ਇੱਥੇ ਹਰ ਤਰ੍ਹਾਂ ਦੀ ਸੁੱਖ ਪੂਰੀ ਹੁੰਦੀ ਹੈ ਅਤੇ ਹਰ ਜਾਤ ਧਰਮ ਦੇ ਲੋਕ ਇੱਥੇ ਸਜਦਾ ਕਰਦੇ ਹਨ। ਇਸ ਤਰ੍ਹਾਂ ਇਹ ਪੀਰ ਨਿਗਾਹਾ ਬਣਿਆ ਅਤੇ ਅੱਜ ਜਿੱਥੇ ਕਰੋੜਾਂ ਦੀ ਸੰਖਿਆ ਦੇ ਵਿੱਚ ਸੰਗਤਾਂ ਸਲਾਮ ਕਰਦੀਆਂ ਹਨ, ਜੈਕਾਰਾ ਪੀਰ ਨਿਗਾਹੇ ਵਾਲੇ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ।